بسم اللہ الرحمن الرحیم، السلام علیکم۔ میں آپ کا دوست غلام مرتضیٰ، تسی ویرا دوستو مرتضیٰ ٹی وی۔ دوستو دو دن ہو گیا ویڈیو لگائی سی، میرے سبسکرائبر دی ویڈیو ہے دوستو لاہور تو۔ اج ہی اسلم صاحب آئے نے، خود مجھ لین بیانہ کراتا سی انہوں نے، اج ہی اسلم صاحب خود آئے نے مجھ خریدن۔ ماشاء ਇਹਨੇ ਜੀ ਤਕਰੀਬਨ ਦੱਸਿਆ ਸੀ 19 ਤੋਂ 20 ਤਰੀਕ ਨੂੰ ਇਹਦੇ ਦਿਨ ਪੂਰੇ ਹੁੰਦੇ ਨੇ। ਮੱਝ ਇੱਕ ਦਫ਼ਾ ਚੋਈ ਵੀ ਹੈ ਕਿਉਂਕਿ ਮੱਝ ਤੋਂ ਚੱਡਾ ਲੈ ਕੇ ਖਲੋਤਾ ਨਹੀਂ ਜਾਂਦਾ ਸੀ। ਮਾਸ਼ਾਅੱਲਾ ਇਹ ਮੱਝ 'ਚ ਮਾਸ਼ਾਅੱਲਾ ਜੀ ਅੱਜ ਹੀ ਅਸਲਮ ਸਾਹਿਬ ਖੁਦ ਆਏ ਨੇ, ਬਿਆਨਾ ਕਰਾ ਦਿੱਤਾ ਸੀ ਉਹਨਾਂ ਨੇ, ਖੁਦ ਲੈਣ ਆਏ ਨੇ। ਔਰ ਨਾਲ ਇੱਕ ਦੋਸਤੋ ਉਹਨਾਂ ਨੂੰ ਇੱਕ ਐਸਾ ਬਰਾਂ ਨੂੰ ਝੋਟੀ ਪਸੰਦ ਆ ਗਈ, ਇਹ ਝੋਟੀ ਵੀ ਲੈ ਕੇ ਦਿੱਤੀ ਸੀ। ਇਹ ਝੋਟੀ ਦਾ ਜੀ ਦੋਸਤੋ ਮਾਲਕ 2.5 ਲੱਖ ਮੰਗਦਾ ਸੀ, 2,20,000 ਰੁਪਇਆ ਝੋਟੀ ਦਾ ਲੱਗਿਆ ਸੀ ਅਤੇ ਮਾਲਕ ਨੇ ਨਹੀਂ ਦਿੱਤੀ। ਅੱਜ ਹੀ ਸਾਹਿਬ ਹੋਰਾਂ ਨੂੰ ਪੁੱਛਣੇ ਆ ਵੀ ਤੁਹਾਡੀ ਦੀਦ ਕੀ ਹੋਈ ਹੈ। ਅੱਜ ਸਾਹਿਬ ਮੂੰਹੋਂ ਦੱਸਣ ਦੇ ਤੁਹਾਨੂੰ ਵਾਕਿਆ ਹੀ ਅੱਜ ਇੱਥੇ ਆਏ ਨੇ, ਮਜ਼ਾ ਆਇਆ ਕਿ ਨਹੀਂ। ਇਹ ਗੱਡੀ ਅੱਜ ਸਾਹਿਬ ਹੋਰਾਂ ਦੀ ਖਾਲੀ ਲੋਡ ਕਰਾ ਰਹੇ ਨੇ। ਬਾਬਾ ਜੀ ਆਓ, ਇੱਧਰ ਆਓ। ਅਸਲਾਮ ਵਾਲੇਕੁਮ ਅਜ ਸਾਹਿਬ। ਵਾਲੇਕੁਮ ਅਜ ਸਾਹਿਬ, ਕੀ ਹਾਲ ਚਾਲ ਹੈ? ਠੀਕ ਹੋ? ਅਜ ਸਾਹਿਬ ਕਿਹੜੀ ਜਗ੍ਹਾ ਤੋਂ ਆਏ ਹੋ? ਅਸੀਂ ਆਏ ਹਾਂ ਲਾਹੌਰੋਂ। ਲਾਹੌਰੋਂ ਅਜ ਸਾਹਿਬ, ਮੱਝ ਤੁਸੀਂ ਵੀਡੀਓ ਦੇਖੀ ਸੀ, ਦੋ ਦਿਨ ਹੋ ਗਏ ਵੀਡੀਓ ਲਗਾਈ ਨੂੰ। ਵੀਡੀਓ 'ਤੇ ਸੌਦਾ ਹੋਇਆ ਆਪਣਾ? ਅੱਛਾ ਅਜ ਸਾਹਿਬ, ਬਿਆਨਾ ਤੁਸੀਂ ਕਰਾ ਦਿੱਤਾ ਸੀ? ਹਾਂਜੀ। ਤੁਸੀਂ ਕਹਿੰਦੇ ਸੀ ਯਾਰ ਮੁਰਤਜ਼ਾ ਬਿਆਨਾ ਕਰਾ ਦਿੰਦੇ, ਨਾ ਪਸੰਦ ਆਈ ਕੀ ਕਿਹਾ ਸੀ ਤੁਸੀਂ? ਅਜ ਸਾਹਿਬ ਖੁਦ ਦੱਸੋ ਸਾਰੀ ਗੱਲ। ਬਿਲਕੁਲ ਨਾ ਪਸੰਦ ਆਈ ਤੇ ਪਹਿਲਾਂ ਵਾਪਸ ਹੈ। ਮੈਂ ਕੀ ਕਿਹਾ ਸੀ ਐਸਾ? ਤੁਸੀਂ ਆਖਿਆ ਵਾਪਸ ਆਏ ਜੇ ਮੱਝ ਵੀਡੀਓ ਨਾਲੋਂ ਅੱਛੀ ਲੱਗੀ ਕਿ ਨਹੀਂ? ਹਾਂ ਮਾਸ਼ਾਅੱਲਾ। ਅੱਛਾ ਐਸ ਸਾਹਿਬ, ਤੁਹਾਨੂੰ ਕੱਟੀ ਵੀ ਪਸੰਦ ਆ ਗਈ? ਜੀ ਜੀ। ਇਹਦਾ ਮਾਲਕ ਨੂੰ 2,20,000 ਰੁਪਇਆ ਲੱਗਿਆ ਸੀ, ਹਾਲਾਂਕਿ 4 ਝੋਟੀਆਂ ਦਾ ਇਕੱਠਾ ਹੀ ਉਹਨਾਂ ਨੂੰ ਲੱਗਿਆ ਸੀ। ਉਹ ਝੋਟੀਆਂ ਦੂਸਰੀਆਂ ਵਿੱਚ ਤੁਸੀਂ ਦੇਖੀਆਂ ਨੇ, ਮਾੜੀਆਂ ਨੇ ਵਿੱਚੋਂ ਇਹ ਚੁਗਤੇ ਲਈਏ। ਅੱਜ ਸਾਹਿਬ ਤੁਹਾਡੀ ਕੀ ਦੀਦ ਹੋਈ? ਮਾਸ਼ਾਅੱਲਾ ਬੜੀ ਯਾਦ ਕੀਤੀ। ਕਿੰਨੇ ਦੀ ਦਿੱਤੀ ਤੁਹਾਨੂੰ ਜੀ? ਐਸਾ 2,00,000। 2,00,000 ਦੇ ਐਸਾ ਇੱਥੇ ਆਇਆ ਐਸਾ ਕੈਸਾ ਲੱਗਿਆ? ਬੜਾ ਪਿਆਰ ਹੋਇਆ। ਕੋਈ ਖਿਦਮਤ 'ਚ ਕੋਈ ਕਮੀ ਰਹਿ ਗਈ ਹੋਵੇ ਉਹਦੀ ਮਾਜ਼ਰਤ ਐਸਾ? ਬੜਾ ਤਾਮਲ ਕੀਤਾ ਤੁਸੀਂ। ਅੱਛਾ ਅੱਜ ਸਾਹਿਬ ਲੈਣ ਵਾਲਿਆਂ ਨੂੰ ਕੀ ਕਹਿੰਦੇ ਹੋ? ਮੁਰਤਜ਼ਾ ਕਿਹੋ ਜਿਹਾ ਬੰਦਾ? ਅੱਜ ਸਹੀ ਅੱਜ ਸਾਹਿਬ ਦੱਸਣ ਜਿਸ ਤਰ੍ਹਾਂ ਵੀ, ਹਾਲਾਂਕਿ ਸਾਡਾ ਤਾਂ ਪਹਿਲਾ ਟਾਈਮ ਸੀ। ਹਾਂਜੀ। ਬਹਰਹਾਲ ਜੋ ਅਸੀਂ ਵੀਡੀਓ ਬਾਰੇ ਸੁਣਿਆ ਸੀ ਵੀ ਉਹਦੇ ਨਾਲੋਂ ਉਲਟੇ ਵੀ ਬਹੁਤ ਹੀ ਬਿਹਤਰ ਕੰਮ ਹੋਇਆ, ਬਹੁਤ ਹੀ ਅੱਛਾ ਕੰਮ ਹੋਇਆ। ਮਿਹਰਬਾਨੀ ਅੱਜ ਸਾਹਿਬ। ਹਾਂਜੀ ਬਾਬਾ ਜੀ, ਤੁਸੀਂ ਅੱਜ ਸਾਹਿਬ ਹੋਰਾਂ ਦੇ ਨਾਲ ਆਏ ਹੋ ਜੀ, ਇਹ ਗਵਾਲੀਆ ਬਾਬਾ ਅੱਜ ਸਾਹਿਬ ਹੋਰਾਂ ਦੇ। ਅੱਛਾ ਬਾਬਾ ਜੀ ਦੱਸੋ ਮੱਝ ਕੈਸੀ? ਠੀਕ ਹੈ, ਮੈਂ ਬਿਲਕੁਲ ਠੀਕ ਠਾਕ ਹਾਂ। ਕਿ ਵੀਡੀਓ ਤੇ ਸੋਹਣੀ ਲੱਗਦੀ ਸੀ ਕਿ ਹੁਣ ਸੋਹਣੀ ਲੱਗਦੀ? ਮੈਂ ਵੀਡੀਓ ਦੇ ਵੀ ਸੋਹਣੀ, ਉਹ ਕੰਮ ਨਿਕਲਿਆ ਜੋ ਵੀਡੀਓ ਤੇ ਦੱਸਿਆ, ਉਹ ਕੰਮ ਨਿਕਲਿਆ। ਅੱਛਾ ਆਇਆ ਮੁਰਜ਼ਾ ਨੇ ਦੀਦ ਤੁਹਾਡੀ ਕਰਾਈ ਕਿ ਨਹੀਂ? ਬਿਲਕੁਲ ਮਜ਼ਾ ਆਇਆ ਦੀਦ ਦਾ। ਅੱਛਾ ਅੱਜ ਸਾਹਿਬ ਇਹ ਆਪਣਾ ਮੱਝ ਕਿੰਨੇ ਜੀ ਮੁੱਕੀ ਸੀ ਇਹ ਦੱਸਣਾ? 5,00,000। 5,00,000 ਚੋ ਆਇਆ ਦੀ ਦੀਦ ਕੈਸੀ ਹੋਈ? ਖੁਸ਼ ਹੋ? ਚਲੋ ਦੁਆਵਾਂ ਚ ਯਾਦ ਰੱਖਣਾ ਸਾਨੂੰ। ਹਾਂ ਅੱਲਾ ਪਾਕ ਅੱਜ ਸਾਹਿਬ ਹੋਰਾਂ ਦੇ ਨਸੀਬਾਂ ਹੀ ਕਰੇ। ਇਹ ਝੋਟੀ ਜੀ ਅੱਜ ਸਾਹਿਬ ਹੋਰਾਂ ਨੂੰ ਇੱਕ ਗਿਫਟ ਤੌਰ 'ਤੇ ਦਿੱਤੀ, ਇਹ ਮਾਲਕ ਵੇਚਦਾ ਨਹੀਂ ਸੀ ਲੇਕਿਨ ਮਾਲਕ ਤੋਂ ਬੜੀ ਪਿਆਰ ਮੁਹੱਬਤ ਸਿਫਾਰਿਸ਼ ਨਾਲ
ਮੈਂ ਅੱਜ ਸਾਹਿਬ ਹੋਰਾਂ ਨੂੰ ਲੈ ਕੇ ਦਿੱਤੀ। ਅੱਲਾਹ ਪਾਕ ਇਹਨਾਂ ਨਸੀਬਾਂ ਹੀ ਕਰੇ, ਇਹ ਮਾਝੇ ਜੀ, ਅੱਲਾਹ ਪਾਕ ਖੈਰੀ ਮੇਰੀ ਅੱਜ ਸਾਹਿਬ ਹੋਰਾਂ ਦੀ ਮੰਜ਼ਿਲ 'ਤੇ ਪਹੁੰਚਾਵੇ। ਮਾਸ਼ਾਅੱਲਾ ਇੱਕ ਤੋਹਫਾ ਹੈ, ਹੀਰਾ ਦੋਸਤੋ, ਮਾਸ਼ਾਅੱਲਾ ਕਿਹਨਾਂ ਨੂੰ ਕਹਿੰਦੇ ਨੇ ਹੀਰੇ। ਔਰ ਅੱਛੇ ਜਾਨਵਰ ਖਰੀਦਣ ਲਈ, ਅੱਛਾ ਅੱਜ ਸਾਹਿਬ ਦੋਸਤਾਂ ਨੂੰ ਕੀ ਕਹੋਗੇ, ਮੁਰਤਜ਼ਾ ਨਾਲ ਬੇਤ, ਚਲੋ ਸਾਹਿਬ ਮੈਂ ਕੀ ਮੈਂ ਚੈੱਕ ਕਰ ਰਿਹਾ ਹਾਂ ਛੋਟੀ। ਅੱਛਾ ਅੱਜ ਸਾਹਿਬ, ਅੱਛਾ ਅੱਜ ਸਾਹਿਬ ਦੋਸਤਾਂ ਨੂੰ ਕੀ ਪ੍ਰੋਗਰਾਮ ਕੀ ਮੈਸੇਜ ਦੇਵੋਗੇ ਜੇ ਮੁਰਤਜ਼ਾ ਨੂੰ ਸੌਦਾ ਖਰੀਦੋ, ਬੇਤੜਕ ਹੋ ਕੇ ਖਰੀਦੋ? ਹਾਂਜੀ, ਕੋਈ ਵਾਧਾ ਘਾਟਾ, ਕੋਈ ਟੈਨਸ਼ਨ? ਅੱਜ ਸਾਹਿਬ ਵੀ ਮੇਰੀ ਗਰੰਟੀ ਦੇਣ ਦੇ ਕਿਸੇ ਦੋਸਤ ਨੂੰ, ਅੱਜ ਸਾਹਿਬ ਲਾਹੌਰ ਤੋਂ ਆਏ ਜੇ, ਅੱਜ ਸਾਹਿਬ ਵੀ ਗਰੰਟੀ ਇਨਸ਼ਾਅੱਲਾ ਦੇਣ ਦੇ। ਅੱਜ ਸਾਹਿਬ ਹੋਰਾਂ ਦਾ ਬਿਜ਼ਨਸ ਵੀ, ਅੱਜ ਸਾਹਿਬ ਮੰਡੀ ਹੈ ਤੁਹਾਡੀ? ਕਿਹੜੀ ਮੰਡੀ ਹੈ? ਸਬਜ਼ੀ ਮੰਡੀ ਲਾਹੌਰ, ਸਬਜ਼ੀ ਮੰਡੀ ਅੱਜ ਸਾਹਿਬ ਹੋਰਾਂ ਦੀ ਹੈ। ਇਨਸ਼ਾਅੱਲਾ ਮੇਰੀ ਗਰੰਟੀ ਅੱਜ ਸਾਹਿਬ ਵੀ ਖੁਦ ਦੇਣ ਦੇ। ਇਹ ਨਹੀਂ ਮੈਂ ਕਹਿ ਰਿਹਾ ਵੀ ਅੱਜ ਸਾਹਿਬ ਮੇਰੀ ਗਰੰਟੀ ਦਿਓ ਜੇ, ਬੰਦਿਆਂ ਨਾਲ ਟੁਰਿਆਂ ਪਤਾ ਲੱਗਦਾ। ਇਨਸ਼ਾਅੱਲਾ ਅੱਜ ਸਾਹਿਬ ਦੁਆਵਾਂ 'ਚ ਯਾਦ ਰੱਖਣਾ, ਅੱਲਾਹ ਪਾਕ ਖੈਰੀ ਮੇਰੀ ਤੁਹਾਡੀ ਮੰਜ਼ਿਲ 'ਤੇ ਪਹੁੰਚਾਵੇ। ਮਾਸ਼ਾਅੱਲਾ ਤੋਹਫਾ। ਔਰ ਦੋਸਤੋ ਇੱਕ ਦਫ਼ਾ ਚੋਈ ਵੀ ਹੈ ਮੱਝ, ਕਿਉਂਕਿ ਮੱਝ ਤੋਂ ਬੈਠਾ ਖਲੋਤਾ ਨਹੀਂ ਜਾਂਦਾ ਸੀ। ਮਾਸ਼ਾਅੱਲਾ